वाहिगुरु जी का खालसा वाहिगुरु जी की फतेह जी। सवेरे गुरु घर तो दर्शन करके शुरुआत कर लगे जी। साढ़े अज सुपने के घर में बड़ी माता हरभजन कौर जी जिन्होंने बेटा दलजीत सिंह राजू कोचर साढ़े को बहुत बीमार है, वीर मैंटली अपसैट आ, तो हसबैंड दुनिया तो चले गए, तो माता जी साढ़े नाल सेवा कराते हैं प्रसादियों की भी। सुखमी साहब का पाठ भी हर रोज़ स्पीकर करते हैं। इधर साढ़े नंदन सिंह जी, नंती सिंह, तो भाई निशान सिंह जी, उन्हें ड्यूटी बाबा जी ने लाई हुई है। किसी टाइम बड़े माड़े हालात चो निकले। इधर भाई रतनदीप सिंह जी, ये चारों मैंबर साढ़े गुरु घर की सेवा संभालते हैं। तो बस अरदास करो इस तरह ही असं रल मिल के सेवा करते हैं। हाँ जी, हाँ जी, सत श्री अकाल जी। वाहगुरु जी का खालसा वाहगुरु जी की फतेह। किवें भी वाहगुरु जी का खालसा वाहगुरु जी की फतेह। रंजन दादा जाना तू मेरे नाम की दादी चलेगी ना, आप चलांगे कठे, चलांगे चलांगे तेरी 300 चलांगे। अज उधर सतनाम सिंह साडा टीम का मैंबर बेबे के पिंड तो ही उसकी दादी की डैथ हो गई सी भोग आ। तो इधर हम शैड बनी जाता जी, इस 10 मंजे होर लग जाने। तो बहुत ज़्यादा फोन कर रहे ने वीर साढ़े भैन साडिया मातावान लैके आने वास्ते, बहुत सारे केस ने, पर असं हमेशा ही हाथ जोड़ के बेनती करते हैं जी। साढ़े को इस टाइम अंदर स्नान हो रहा दिखा नहीं सकते, तो भी वो कि बापू राम सिंह भाऊ जी का जन्म संस्कार है जी। अज राम सिंह भाऊ जी का अंतम संस्कार आ। बापू राम सिंह भाऊ जिन्होंने सारी जिंदगी कट्टियां वाली पिंड दे विच बापू ने किसी जिमीदार ने घर च कटती है ना। हाँ जी अवतार सिंह जी, सत श्री अकाल गिल साहब। ये जी भाई का पिंड हैगा जंडाली, जंडाली गिल्लां दी जंडाली है ना, चंडीगढ़ रोड कुहाड़ा जंडाली। गिल साहब पता थोड़ा भी परिवार बहुत जिमीदार सी, बड़ी तकड़ी जमीन सी, सारा कुछ सी परिवार च। फिर तुसी सारी जिंदगी एक घर च काम कीता, ते अज अखीर किदां महसूस करदे हो भी तुसी जिहड़े हालात बने आ, इह किहड़े किहड़े कारण की आ भी कीड़े पै की हालात बन गए सी बापू जी? नशे करके हो गए, नशे करके ठीक आ। हां ठीक, हुण तां नहीं करना बापू, हुण तां दो बाबा। चलो बहुत चंगी गल है बापू, थोड़ी वीडियो देख के शेयर के नु सिक्ख्या मिले, कोई होर मैंबर ये समझ सके भी भाई नशा नहीं करना। बिमला भैने सत श्री अकाल, तकड़ी है भाई। ते इधर खुशबू भैने सत श्री अकाल, नमस्ते। इधर ग्लव्स जराबा ठीक कर करके रखिया जा रही हैं। इधर सलाम जी, वालेकुम सलाम, वालेकुम। फ्रूट आ जेड़े वो कट्टे आ, बरताउण दी तैयारी की जा रही है, ते नाल दी नाल बरताई भी जा रहे हैं। ये साढ़े हरिंदर सिंह जी ने जी, इस टाइम थोड़ा गुस्से च ने मेरे नाल क्योंकि मैं गया नहीं उन्होंने नाल कदे, ते ये हरिंदर दे जी घर जवाहर नगर कैंप च आ। कमरे ते भी कब्जा कर लिया जी, असीं हुण थोड़े दिन पहलां गए उत्थे, ते उल्टा उह सानूं लड़ाई करन पै गया, मारन पवे सानूं, इहनूं भी मैनूं भी ऐ बोले बड़ा
ਦੁੱਖ ਲੱਗਿਆ ਤੇ ਹੁਣ ਵੀਰਾ ਕਹਿੰਦਾ ਵੀ ਮੈਂ ਆਪਣਾ ਜਿਹੜਾ ਕਮਰਾ ਵਾ ਉਹ ਖਾਲੀ ਕਰਾ ਕੇ ਆਪਣੇ ਕਿਸੇ ਪਰਿਵਾਰ ਦੇ ਹੋਰ ਮੈਂਬਰ ਨੂੰ ਦੇਣਾ ਵਾ। ਤੇ ਅੱਜ ਸੁਪਨਾ ਦੇ ਘਰ ਦੀ ਤਸਵੀਰ ਆ ਜੀ, ਇਹ ਬਾਪੂ ਰਾਮ ਸਿੰਘ ਭਾਊ ਨੇ ਜਿਨ੍ਹਾਂ ਦੀ ਦਾ ਅੰਤਿਮ ਸੰਸਕਾਰ ਹੋਣਾ। ਬਾਪੂ ਰਾਮ ਸਿੰਘ ਭਾਊ ਸਾਨੂੰ ਕੱਟਿਆਂ ਵਾਲੀ ਪਿੰਡ ਤੋਂ ਮਿਲੇ ਸੀਗੇ ਜੀ, ਅੱਜ ਤੋਂ ਕਰੀਬ 2 ਸਾਲ ਪਹਿਲਾਂ। ਕਿਸੇ ਧਨਾਟ ਪਰਿਵਾਰ ਨੇ ਬਾਪੂ ਤੋਂ ਸਾਰੀ ਜ਼ਿੰਦਗੀ ਕੰਮ ਕਰਾ ਕੇ ਅਤੇ ਉਹਨੂੰ ਇੱਦਾਂ ਸੁੱਟ ਦਿੱਤਾ ਜਿੱਦਾਂ ਕੋਈ ਟਿਸ਼ੂ ਪੇਪਰ ਨੂੰ ਸੁੱਟਦੇ ਹਾਂ। ਅਤੇ ਬਾਪੂ ਜੀ 1 ਸਾਲ ਉਸੇ ਪਿੰਡ ਦੇ ਵਿੱਚ ਹੀ ਸੜਕ 'ਤੇ ਪਏ ਰਹੇ, ਮੰਜੇ ਬੱਸ ਅੱਡੇ ਦੇ ਵਿੱਚ। ਉੱਥੋਂ ਕੁਛ ਵੀਰਾਂ ਨੇ ਸਾਡੇ ਕੋਲ ਪਹੁੰਚਦਾ ਕੀਤਾ ਬਾਪੂ ਜੀ ਨੂੰ। ਇੱਥੇ ਵਧੀਆ ਤਰੀਕੇ ਨਾਲ ਬਾਪੂ ਜੀ ਜ਼ਿੰਦਗੀ ਬਤੀਤ ਕਰਦੇ ਸੀ, ਠੀਕ ਸੀਗੇ। ਪਰ ਜਦੋਂ ਸਮਾਂ ਆ ਜਾਂਦਾ ਉਦੋਂ ਫਿਰ ਸਾਰੀਆਂ ਚੀਜ਼ਾਂ ਧਰੀਆਂ ਦੀਆਂ ਧਰੀਆਂ ਰਹਿ ਜਾਂਦੀਆਂ। ਅੱਜ ਬਾਪੂ ਰਾਮ ਸਿੰਘ ਜੀ ਦਾ ਅੰਤਿਮ ਸੰਸਕਾਰ ਆ ਜੀ। ਅਤੇ ਜਿਹੜੇ ਭੈਣ ਭਰਾ ਇੱਥੇ ਨੇੜੇ ਤੇੜੇ ਹੈਗੇ ਆ, ਪਹੁੰਚ ਸਕਦੇ ਆ, ਕਰੀਬ 12 ਵਜੇ ਅਸੀਂ ਅੰਤਿਮ ਸੰਸਕਾਰ ਕਰਾਂਗੇ ਬਾਪੂ ਜੀ ਦਾ। ਅਤੇ ਜੇ ਕੋਈ ਆਉਣਾ ਚਾਹੁੰਦਾ ਤਾਂ ਜ਼ਰੂਰ ਪਹੁੰਚਿਓ ਵੀ। ਇਹ ਬਾਪੂ ਰਾਮ ਸਿੰਘ ਭਾਊ ਜੀ ਸੀਗੇ, ਆਹ ਥੱਲੇ ਜਿਹੜੀ ਤਸਵੀਰ ਆਏ ਉਦੋਂ ਦੀ ਜਦੋਂ ਲੈ ਕੇ ਆਏ ਸੀ ਉੱਥੇ ਬੈਠਿਆਂ ਨੂੰ ਬੱਸ ਅੱਡੇ ਤੋਂ। ਅਤੇ ਅੱਜ ਕੇਸੀ ਇਸ਼ਨਾਨ ਕਰਾਏ ਜਾ ਰਹੇ ਆ ਸਾਰਿਆਂ ਦੇ, ਕਿਉਂਕਿ ਪਿੱਛੇ ਬਾਰਿਸ਼ ਵਗੈਰਾ ਚੱਲਦੀ ਰਹੀ, ਪਿਛਲੇ ਐਤਵਾਰ ਨੂੰ ਧੁੱਪ ਵੀ ਨਹੀਂ ਸੀ ਨਿਕਲੀ ਅਤੇ ਮੀਂਹ ਪੈ ਰਿਹਾ ਸੀਗਾ, ਕੇਸੀ ਇਸ਼ਨਾਨ ਨਹੀਂ ਸੀ ਹੋ ਪਾਏ। ਹੁਣ ਅਸੀਂ ਵਾਰੀ ਵਾਰੀ ਕਰਕੇ ਸਾਰਿਆਂ ਦੇ ਕੇਸੀ ਇਸ਼ਨਾਨ ਕਰਾਉਂਦੇ ਹਾਂ ਦੁਪਹਿਰ ਦੇ ਨਾਲ, ਵਾਲਾਂ ਨੂੰ ਸਪਾ ਕੇ, ਕਿਉਂਕਿ ਜੇ ਵਾਲ ਗਿੱਲੇ ਰਹਿ ਜਾਂਦੇ ਆ ਤਾਂ ਫਿਰ ਸਮੈਲ ਆਉਣ ਲੱਗ ਜਾਂਦੀ। ਬਾਪੂ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਬਾਪੂ ਨਾ ਨਾ ਬਾਪੂ ਮੈਂ ਤਾਂ ਤੇਰਾ ਪੋਤਾ ਬਾਪੂ। ਨਹੀਂ ਪ੍ਰੋਫੈਸਰ ਸਾਹਿਬ, ਇਹ ਪਟਿਆਲਾ ਯੂਨੀਵਰਸਿਟੀ ਬਾਪੂ ਜੀ ਪ੍ਰੋਫੈਸਰ ਸੀਗੇ ਸਮਾਂ। ਬਾਪੂ ਬਾਬਾ ਜੀ ਸਤਿ ਸ਼੍ਰੀ ਅਕਾਲ, ਠੀਕ ਹੋ? ਕਿੰਨੇ ਸੋਹਣੇ ਸੋਹਣੇ ਕੇਸ ਦੇਖੇ ਬਾਪੂ ਜੀ ਦੇ, ਕੇਸ ਕਿੰਨੇ ਸੋਹਣੇ ਆ। ਜਦੋਂ ਬਾਪੂ ਜੀ ਸਾਡੇ ਕੋਲ ਆਏ ਸੀਗੇ ਅਤੇ ਉਦੋਂ ਦਾ ਅਤੇ ਅੱਜ ਦਾ ਪਰਮਾਤਮਾ ਨੇ ਇਹ ਰੱਬ ਵਰਗੇ ਵੀਰਾਂ ਦੀ, ਬਜ਼ੁਰਗਾਂ ਦੀ ਸੇਵਾ ਬਖਸ਼ੀ ਆ। ਆਕਾਸ਼ ਵਰਗੇ ਬੱਚੇ ਸਾਡੇ ਮਨ ਚਿੱਤ ਲਾ ਕੇ ਸੇਵਾ ਕਰਦੇ ਨੇ। ਸਾਡਾ ਟੋਨੀ ਵੀਰਾ ਕੋਟਕਪੂਰੇ ਵਾਲਾ, ਦੇਖੋ ਅਨਮੋਲ ਵੀ ਲੱਗਿਆ ਹੋਇਆ, ਪੱਗ ਬੰਨ ਸਿਰ ਬਾਣ ਤੇ ਤੇਲ ਲਾਉਣ ਦੇ ਡਿਊਟੀ। ਸਰਦਾਰ ਜਗਿੰਦਰ ਸਿੰਘ ਜੀ ਸਤਿ ਸ਼੍ਰੀ ਅਕਾਲ, ਠੀਕ ਹੋ ਬਾਪੂ ਜੀ? ਆ ਪਿੱਛੇ ਨੂੰ ਕਰ ਲਓ ਹਵਾ ਸੁੱਕਣ ਨੂੰ ਥੋੜ੍ਹੀ। ਬਾਪੂ ਪੈਰੀ ਹੱਥ ਲਾਉਣ ਨਾਲ ਕੀ ਹੋ ਜਾਂਦਾ? ਚੰਗਾ ਲੱਗਦਾ ਨਹੀਂ, ਮਤਲਬ ਤੁਸੀਂ ਵੱਡੇ ਹੋ ਮੇਰੇ ਤੋਂ? ਸਟੇਟਸ ਨਹੀਂ, ਮੇਰਾ ਸਟੇਟਸ ਨਹੀਂ ਪੈਰੀ ਹੱਥ ਲਾਉਣਾ। ਨਹੀਂ ਸਟੇਟਸ ਮਤਲਬ ਕੀ? ਮੇਰੀ ਜ਼ਮੀਰ ਨਹੀਂ ਕਹਿੰਦੀ। ਅੱਛਾ, ਜ਼ਮੀਰ ਮਤਲਬ ਕੀ ਫੀਲ ਹੁੰਦਾ ਤੁਹਾਨੂੰ ਜਦੋਂ ਮੈਂ ਪੈਰੀਆਂ ਹੱਥ ਲਾਉਣਾ? ਨਹੀਂ, ਮੈਂ ਲੈ ਛੋਟਾ ਪਨ ਛੋਟਾ ਪਨ ਕੇ ਆ ਜਾਗਾ ਭਾਈ, ਸੌਂ ਗਿਆ। ਨਹੀਂ ਮਤਲਬ ਬਾਪੂ ਜੀ ਕੀ ਫੀਲ ਹੁੰਦਾ ਵਾ? ਨਹੀਂ ਛੋਟਾ ਪਨ ਨਹੀਂ, ਛੋਟਾ ਪਨ ਤੁਸੀਂ ਵੱਡੇ ਉਮਰ ਦੇ ਹਿਸਾਬ ਨਾਲ। ਦੇਖੋ ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਵੀ ਤੁਸੀਂ ਕੋਈ ਬਾਬੇ ਹੋ ਜਾਂ ਕੋਈ ਉਹ ਆ ਵੀ ਅਸੀਂ ਤੁਹਾਨੂੰ ਕੋਈ ਉਸ ਤਰੀਕੇ ਨਾਲ ਮੈਂ ਤੁਹਾਡੇ ਪੈਰੀਆਂ ਹੱਥ ਲਾਉਣਾ ਵਾ ਜਿਹੜੇ ਤਰੀਕੇ ਨਾਲ ਤੁਹਾਨੂੰ ਲੱਗਦਾ ਵੀ ਸਟੇਟਸ ਨਹੀਂ ਹੈਗਾ। ਮੈਂ ਤੁਹਾਨੂੰ ਆਪਣੇ ਮੇਰੇ ਪਿਤਾ ਜੀ ਦਾ ਨਾਮ ਨਾ, ਮੇਰੇ ਪਿਤਾ ਜੀ ਦਾ ਨਾਮ ਸਰਦਾਰ ਜਗਿੰਦਰ ਸਿੰਘ ਸੀਗਾ। ਇੱਕ ਤਾਂ ਉਹਨਾਂ ਦੀ ਏਜ ਤੁਹਾਡੇ ਬਰਾਬਰ ਜੀ ਆ, ਅੱਜ ਉਹ ਦੁਨੀਆਂ 'ਤੇ ਨਹੀਂ ਹੈਗੇ, 99 ਤੋਂ ਚਲੇ ਗਏ। ਅਤੇ ਬਸ ਮੈਂ ਤੁਹਾਨੂੰ ਆਪਣਾ ਬਾਪ ਸਮਝ ਕੇ ਬਾਪੂ ਪੈਰੀਆਂ ਹੱਥ ਲਾਉਣਾ। ਅੱਛਾ, ਲਾਉਣ ਦੇ ਦਿਆ ਕਰ ਯਾਰ, ਅੱਗੇ ਵੀ ਤੂੰ ਕਈ ਵਾਰੀ ਮੈਂ ਸੜਕ ਤੇ ਸੁੱਟੀ ਜਾਣਾ ਤੁਹਾਡੇ ਜਿਹੜੇ ਬਾਕੀ ਜਿੱਥੇ ਮੇਰੇ ਪਾਪਾ ਰਹਿ ਗਿਆ ਚਲੇ ਜਾਣਾ ਤੁਹਾਡਾ ਜਿਹੜਾ ਉੱਥੇ ਘੰਟਾ ਘਰ ਵਾਲੇ ਪਾਸੇ ਦੁਕਾਨ ਸੀ ਕਿਹੜੀ ਮਾਰਕੀਟ 'ਚ? ਉਹ ਉੱਥੇ ਦੁਕਾਨ ਆਪਣੀ ਸੀਗੀ? ਦੁਕਾਨ ਕੋਈ ਨੀ ਸਾਡੀ ਹਾਲੇ ਆਗੀ ਨਾ, ਪਹਿਲਾਂ ਸੀਗੀ? ਨਹੀਂ, ਪਹਿਲੇ ਵੀ ਕੋਈ ਨੀ। ਤੁਹਾਡੇ ਪਿਤਾ ਜੀ ਕੀ ਕਰਦੇ ਸੀ? ਬਸ ਪਟਿਆਲਾ ਸੋਡਾ ਵਾਟਰ ਦੀ ਦੁਕਾਨ ਉਹ ਦੇਖਤੀ, ਬਾਕੀ ਜੋ ਵਾਧਾ ਘੱਟ। ਕਿਹੜੇ ਵਾਟਰ?
ਪਟਿਆਲਾ ਸੋਡਾ ਵਾਟਰ ਪਟਿਆਲਾ ਸੋਡਾ ਵਾਟਰ ਹਾਂ ਦੁਕਾਨ ਹੈਗੀ ਸੀ ਉਹ ਦਿੱਤੀ ਉਹ ਕਿੱਥੇ ਸੀਗੀ ਫੀਲਡਗੰਜ ਫੀਲਡਗੰਜ ਸੀ ਉਹਨੀ ਹੈਗੀ ਤੁਹਾਡੇ ਕਿੰਨੇ ਭਰਾ ਆ ਬਾਪੂ ਜੀ ਮੈਂ ਇਕੱਲਾ ਹੀ ਆ ਇਕੱਲਾ ਹੀ ਆ ਤੁਹਾਡਾ ਘਰ ਕਿੱਥੇ ਹੈ ਬਾਪੂ ਜੀ ਘਰ ਤਾਂ ਜਿੱਥੇ ਮਾਂ ਰਹਿੰਦੀ ਹੋਏਗੀ ਚਲਾ ਜਾਵਾਂ ਹਾਂ ਕਿੱਥੇ ਰਹਿੰਦੀ ਹੈ ਮਾਂ ਮਾਂ ਹੁਣ ਪਤਾ ਨਹੀਂ ਦੇਖੋ ਇਹ ਪਹਿਲਾਂ ਕਿੱਥੇ ਰਹਿੰਦੀ ਜਦੋਂ ਤੁਸੀਂ ਆਏ ਸੀ ਉਹ ਪਾਕਿਸਤਾਨ ਚ ਰਹਿੰਦੀ ਸੀ ਪਾਕਿਸਤਾਨ ਰਹਿੰਦੀ ਮਾਂ ਪਾਕਿਸਤਾਨ ਕਿਹੜੇ ਚੱਕ ਸੀਗੇ ਤੁਸੀਂ ਕਿਹੜੇ ਸ਼ਹਿਰ ਪੈਂਦੇ ਸੀ ਇਹ ਉਹ ਜਿਹੜੇ ਚੱਕ ਰਹੇਗੀ ਰਹਿੰਦੀ ਹੋਏਗੀ ਨਾ ਉਹ ਚੱਕ ਨਹੀਂ ਨਹੀਂ ਬਾਪੂ ਤੁਹਾਡੀ ਤੁਸੀਂ ਪਾਕਿਸਤਾਨ ਤੁਸੀਂ ਪਾਕਿਸਤਾਨ ਦੇਖਿਆ ਜਦੋਂ ਤੁਹਾਡਾ ਆਪਣਾ ਡਿਬੰਡ ਹੋਈ 47 ਦੀ ਚਿੱਤੇ ਤੁਹਾਨੂੰ ਮੈਂ ਨਹੀਂ ਦੇਖਿਆ ਤੁਸੀਂ ਤਾਂ ਛੋਟੇ ਸੀ ਨਾ ਉਦੋਂ ਬਾਰੇ ਸਿਰ ਕੱਕ ਇਹ ਫਿਰ ਬਾਪੂ ਜੀ ਇਹ ਹੁਣ ਤੁਹਾਡੇ ਮੰਮੀ ਜਿਵੇਂ ਇੱਥੇ ਕਿੱਥੇ ਰਹਿੰਦੇ ਫੀਲਡਗੰਜ ਰਹਿੰਦੇ ਆ ਉਹ ਪਾਕਿਸਤਾਨ ਚ ਰਹਿੰਦੇ ਨਹੀਂ ਨਹੀਂ ਉਸ ਤੋਂ ਬਾਅਦ ਜਿਹੜੇ ਭਰਾ ਤੁਹਾਡੇ ਇੱਥੇ ਆ ਗਏ ਪਾਕਿਸਤਾਨ ਤੋਂ ਕਿੱਥੇ ਭਰਾ ਮੇਰੇ ਨਹੀਂ ਹੈ ਨਾ ਤੁਹਾਡੇ ਪਿਤਾ ਜੀ ਕੋਈ ਪਾਕਿਸਤਾਨ ਚ ਰਹਿੰਦੇ ਇੱਕ ਤੁਹਾਡੇ ਮਾਸੀ ਜੀ ਤੁਹਾਡੇ ਘਰ ਚ ਰਹਿੰਦੇ ਸੀ ਮਾਸੀ ਜੀ ਨਹੀਂ ਮੇਰੇ ਕੋਲ ਮਾਸੀ ਨਹੀਂ ਜੀ ਕਰੇ ਭੂਆ ਰਹਿੰਦੇ ਭੂਆ ਵਾਹ ਉਹ ਕਹਿੰਦੇ ਘਰ ਤੁਹਾਡੇ ਚ ਉਹਨਾਂ ਨੇ ਚਲ ਆਪਾਂ ਰਹਿਣਾ ਹੀ ਕਿੱਥੇ ਰਹਿ ਜਾਵਾਂਗੇ ਨਹੀਂ ਬਾਪੂ ਸੜਕ ਤੇ ਥੋੜੀ ਰਹਿਣਾ ਮੇਰੇ ਪਿਓ ਨੇ ਇੱਕ ਤੁਹਾਡੇ ਉਹ ਮਾਮਾ ਜੀ ਨੇ ਜਿਨ੍ਹਾਂ ਦੀ ਪੱਛਮ ਦਾ ਕੰਮ ਆ ਮਾਮਾ ਜੀ ਨੇ ਮੋਜਪੁਰ ਬਾਜ਼ਾਰ ਚ ਮਾਮਾ ਜੀ ਨੇ ਉਹ ਕੀ ਨਾਮ ਉਹਨਾਂ ਦਾ ਮਾਮੇ ਕਈ ਨਹੀਂ ਜਿਹੜਾ ਮਾਮਾ ਵੱਡਾ ਵਾ ਉਹਨਾਂ ਦਾ ਕੀ ਨਾਮ ਨਰਿੰਦਰ ਸਿੰਘ ਨਰਿੰਦਰ ਸਿੰਘ ਉਹ ਮੋਜਪੁਰ ਬਾਜ਼ਾਰ ਚ ਹੁੰਦੇ ਨੇ ਹਾਂ ਮੋਜਪੁਰ ਬਾਜ਼ਾਰ ਚ ਹੁੰਦੇ ਨੇ ਓਕੇ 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 ਪੱਛਮ ਦਾ ਕੰਮ ਉਹਨਾਂ ਦਾ ਪੱਛਮ ਦਾ ਆਪਾਂ ਰਹਿਣਾ ਹੀ ਜਿੱਥੇ ਵੀ ਰਹਿ ਨਹੀਂ ਤੁਸੀਂ ਮਾਮਾ ਜੀ ਕੋਲੇ ਜਾਣਾ ਚਾਹੁੰਦੇ ਉੱਥੇ ਸਿੱਧੇ ਹੀ ਹਾਂ ਮੈਂ ਮਾਮਾ ਜੀ ਨੂੰ ਬੇਨਤੀ ਕਰ ਕੀ ਨਾਂ ਲਾ ਕਹਿ ਕੇ ਬੇਨਤੀ ਕਰਾਂ ਉਹਨਾਂ ਨੂੰ ਮੈਂ ਵੀਡੀਓ ਚ ਬੇਨਤੀ ਕਰ ਦਿੰਦਾ ਮਾਮਾ ਜੀ ਸਤਿ ਸ਼੍ਰੀ ਅਕਾਲ ਕਰ ਸਾਰਿਆਂ ਨੂੰ ਪਹਿਲਾਂ ਸਤਿ ਸ਼੍ਰੀ ਅਕਾਲ ਕਰਦੇ ਉਧਰ ਉਧਰ ਸਤਿ ਸ਼੍ਰੀ ਅਕਾਲ ਕੀ ਨਾਮ ਲੈ ਕੇ ਬੇਨਤੀ ਕਰਾਂ ਬਾਪੂ ਮਾਮਾ ਜੀ ਨੂੰ ਕੀ ਕਹਾਂ ਮੈਂ ਪੱਗ ਲੈ ਆਉਂ ਕੀ ਨਾਮ ਲੈ ਕੇ ਬੇਨਤੀ ਕਰਾਂ नरेंद्र सिंह किथे हुंदे ने नरेंद्र सिंह जी नूं बेनती करां भी तुहानूं आके लै जाण नहीं बापू बस दी टिकट है साडा बापू कल्ला थोड़ी जाऊगा नरेंद्र सिंह जी नूं कह दे मैं लै जाण आके बेनती करते नरेंद्र सिंह जी पछम का काम करते ने कि बापू मौजपुरा बाजार ना मौजपुरा बाजार च बापू जी के मामा जी ने जोगिंदर सिंह जी के जिन्होंने मॉडल टाउन तो लैके आए थे देखी साड़ी वीडियो उस टाइम प्लीज मिल के जाओ आके जय तो कुछ भी नहीं बेटा क्या हो गया बाबा ठीक है सब सब इधर पीछे मन जाओ सब खाता में दिखाई नहीं देता वो थोड़ा थोड़ा कोई बात नहीं बाबा कुछ भी नहीं बेटा उसके ऊपर भरोसा रखो भगवान के ऊपर वो सब करने वाला ऊपर बैठा है सब करेगा वो भरोसा रखो उसके पास ठीक है कृपा करेंगे वो आ जाएगी रोना नहीं है बस आ जाएगी बाबा रोना नहीं है टूट गया सब टूट गया कोई बात नहीं ठीक हो जाएगा दवाई डलवाएंगे ना तो धीरे धीरे सब ठीक हो जाएगा बाबा ठीक है बदल दिया करो फिर रोड़ना मुश्किल हो जाता काका अंदरों इथो नहीं लिया नवी कढ़नी इथो तक किसी होर दी लैगा फिर ले लूंगा बापू मेनू ऐ लगता मैं रब नू जफी पा ली रब नू आशीर्वाद दे दे अगर पुत्र
बिले बिले बापू नू भेजना भेज दिने बापू और पट्टी हुण हट गई मुंडे दे करा लेगा टूटिया हुई व्हील चेयर रिपेयर ते भेजो ओ बापू जी राम जो भी मैं वीडियो चाहना वा एक दो व्हील चेयर मेरे को टूटिया हुई तुसी भी देखा करो व्हील चेयर बापू जी गोकल बाबे दी अंदर बाहर जान नहीं देना बापू ने बापू ने जान नहीं देना बापू ने जान नहीं देना आ जा फिर आ जा छोड़ दे बापू कोई नहीं छोड़ आ जा आ जा देखा बापू बड़ा खराब हो गया ना है ना बूट पाला बूट पाला बूट पाला तू बापू दे आंखें भी लग गया कर धक्का नहीं कर आंखें सॉरी कर दे बापू कह रहे सॉरी हो गई गलती हो गई की हाल है वीरे रात जी असि दो भरावान लैके आए हैं पटियाले तो जेडे संगलां बन्ने हुए इको घर च बाप उन्हों का बेचारा उन्होंने दुखों ही दिन भर रात शराब पीन लग गया शराब पी पी के वह इस दुनिया तो चलिया गया माँ इन्नी मुश्किल के बच्चे ढड वह पटने आया पाया उ ध्यान दिता मसा गड्डी चढ़ाई इतने लिया के उतारी जो चेक किया तो पेट इन्ना पानी भरया पाया जिमें पेट फटन वाला हों तो फिर रात ही असीं एडमिट कराया भीरों कौर नूं रात ही हस्पताल भेजता किवें तरसेम ठीक हाँ वाहिगुरु मेहर करन तेरी आ जिहड़ी समस्या ठीक हो जाए भाई वाहिगुरु मेहर करन साडे वीर दी देखो किड्डी वड्डी समस्या लैके तरसेम सिंह तुरिया फिरदा क्यों क्योंकि गरीबी है क्यों क्योंकि पैसा है नहीं गा इलाज तो यह भी करा सकते सी इन्हें कोई चार पैसे होंगे बस साडिया सरकारी हस्पतालों जी इदा की सुविधा होंगी तो भी इन्हों का इलाज हो सकता सी पर नहीं हैगी हाँ भाई की हाल है बापू कि बेटा थोड़ा फर्क है किलो अंदर क्या बापू किवें थोड़ा बेटा गुरप्रीत ठीक जाना अच फिर ठीक है बापू तैयारी करो अज दवाई थोड़ू मिल गई महीने की हाँ ठीक सत श्रीकाल भैने सत श्रीकाल भेज दें अज हॉस्पिटल इन सुखदीप भेज दें हाँ भी अजय कुमार किवें अजय बाबा ठीक हाँ अजय का साढ़े का ऑपरेशन हो गया जी सैकंड ऑपरेशन भी हो गया हूँ वह होना अजय है ना वो कदों दाखिल होना हाँ ट्राईसाइकल देख लैके आया अच्छा वह बाई का ट्राईसाइकल आ गया बापू का इतने आटो च छड़ के गए बहुत चलो वधिया नानकसर तो बापू जी का आटो आ गया जी जिहड़े बापू जी ने असीं नानकसर गुरुद्वारा साहब के बाहरों लैके जिन्होंने अपने श्री साहब मार ले आप ही है ना वो हस्पताल दाखिल ने बापू दलीप सिंह जी इतने बहरला फ्रूट भी कट्टा जा रहा सत श्रीकाल बाई जी ठीक ठाक एक केले बाई बरता लिया करो नाल नाल अंदर बजर कर तो बरताने नहीं कल फिर आए जी हां कल फिर आए बरता लिया करो ठीक है हो सिकंदरा सिकंदर वीर दी एक लत भी है नहीं तो डायलिसिस हुंदी है हफ्ते च दो बारी हो जांदी है हां दो बारी हो जांदी है जी तो आप ही जाके इतों डायलिसिस कराया हुंदा मैरी वे हॉस्पिटल च चलदी है मशीन तो वीर सेवा भी करवा आपके वालों जिनी हो सकती है ना लग के है ना इदा ही बिकी है वीरा बिक्रम ये भीर सपरूट करते रहे वाइफ ठीक नहीं गए लवजोत सिंह बेटी इन्हों की जी शायद वीडियो भी देखी थी जो आप कैंप से पिछले तो पिछले कैंप से इन्हों की वाइफ का नाम परमजीत कौर परमजीत कौर भैन वो भी ठीक है हूँ काफ़ी हद तक पहला नो धुप्पे बैठा करो है ना बाहर बहुत फर्क पै गया जिदन आया बस गालियां गाला कढ़दा सी लड़दा सी पुठियां सिद्धियां गाने गाउंदा सीगा ਤੇ ਅੱਜ ਉਹ ਪਾਠ ਕਰਦਾ ਵਾ ਦੇਖੋ ਜੀ ਵਾਹਿਗੁਰੂ ਦੀ ਕਿਰਪਾ ਸੱਚੇ ਪਾਤਸ਼ਾਹ ਦੀ ਮਿਹਰ ਤੁਹਾਡੀਆਂ ਦੁਆਵਾਂ ਤੁਹਾਡੀਆਂ ਬਰਸਾਂ ਤੇ ਅੱਗੋਂ ਹੈਲੋ ਗਾਇਤਰੀ ਭੈਣੇ ਸਤਿ ਸ੍ਰੀ ਅਕਾਲ
ਉਹ ਜੈਸਿਕਾ ਨਮਸਤੇ ਬੇਟਾ ਪੜ੍ਹਾਈ ਆਨਲਾਈਨ ਸ਼ੁਰੂ ਕਰ ਲਾ ਲਈ ਤੈਨੂੰ ਲੈਪਟਾਪ ਚਾਹੀਦਾ ਵਾ ਇੱਥੋਂ ਮੈਂ ਦੇ ਦੂੰਗਾ ਯੂਜ਼ ਕਰਨ ਨੂੰ ਤੈਨੂੰ ਦੱਸ ਪੜ੍ਹਾਈ ਤੇਰੀ ਕਾਹਦੀ ਹੈ ਕਿਹੜਾ ਕੋਰਸ ਕਰਦੀ ਹੈ ਬੀ ਬੀ ਏ ਕਰਦੀ ਹੈ ਕਿਹੜੇ ਕਾਲਜ ਪੁੱਤ ਪੀ ਐਨ ਐਮ ਇਹ ਉੱਥੇ ਹੀ ਹੈ ਤੁਹਾਡੇ ਰਾਜਪੁਰ ਹੀ ਹੈ ਠੀਕ ਹੈ ਬੀ ਏ ਬੀ ਬੀ ਏ ਦੇ ਕਿਹੜੇ ਈਅਰ 'ਚ ਪੁੱਤ ਤੁਹਾਡੇ ਫਾਈਨਲ ਈਅਰ ਹੀ ਹੁੰਦਾ ਹੈ ਓਕੇ ਪਹਿਲਾਂ ਵਾਲੇ ਸਮੈਸਟਰ ਕਲੀਅਰ ਹੋ ਗਏ ਸਾਰੇ ਤੇਰੇ ਕਿ ਹੈਗੇ ਕੰਪਾਰਟਮੈਂਟ ਆ ਕੋਈ ਕਲੀਅਰ ਹੈ ਸਾਰੇ ਕੋਈ ਨਾ ਪੁੱਤ ਵੀ ਹੋਏ ਨੇ ਬਾਬਾ ਜੀ ਮਿਹਰ ਕਰਨਗੇ ਘਰ ਦੇ ਵਿਚ ਹੁਣ ਸੁੱਤੇ ਪਏ ਰਾਤ ਸੀ ਇਹਨਾਂ ਨੂੰ ਦਵਾਈ ਦੇ ਦਿੱਤੀ ਸੀਗੀ ਕਿਉਂਕਿ ਇਹਨਾਂ ਦਾ ਖਤਰਾ ਸੀਗਾ ਵੀ ਕਿਤੇ ਇਹ ਨਾ ਹੋਵੇ ਭੱਜ ਜਾਣ ਪਰ ਇਹ ਬਾਈ ਰਿਹਾ ਰਾਤ ਇਹਨਾਂ ਦੀ ਵਾਈਫ ਆ ਜਿਹੜੀ ਕੀ ਨਾਮ ਭੈਣ ਦਾ ਕੁਲਦੀਪ ਕੌਰ ਉਹ ਆਪਣੀ ਮੰਮੀ ਦੇ ਨਾਲ ਹਸਪੀਟਲ ਦੇ ਵਿੱਚ ਆ ਹਨਾ ਕਿਉਂਕਿ ਰਾਤ ਮਾਤਾ ਨੂੰ ਦਾਖਲ ਕਰਾਤਾ ਸੀਗਾ ਨੱਸ ਗਏ ਸੀ ਜੀ ਇਹ ਭੱਜ ਗਏ ਸੀ ਭੱਜ ਗਏ 2 ਵਜੇ ਲੈ ਕੇ ਨਾ ਪੜ ਕੇ ਕਿੱਥੋਂ ਭੱਜ ਗਏ ਫਿਰ ਇਹ ਉੱਪਰ ਦੀ ਦੇ ਫੜ ਕੇ ਲੈ ਗਏ ਇੱਧਰ ਆ ਤੈਨੂੰ ਪਤਾ ਨਹੀਂ ਲੱਗਿਆ ਬਾਈ ਨਾ ਜੀ ਬਾਈ ਦੀ ਤਾਂ ਮੈਂ ਸੁਣ ਕੇ ਕੋਈ ਦੀ ਗੱਲ ਦੋ ਜਣੇ ਤੇ ਹੀ ਆ ਮੈਂ ਹਾਂ ਇੱਕ ਬਾਈ ਤਾਂ ਜਿਹੜਾ ਇਧਰ ਮਗਰ ਦੀ ਆ ਗਿਆ ਸੀਗਾ ਜੀ ਇਧਰ ਚਲੇ ਗਏ ਉੱਪਰ ਨੂੰ ਘੁੰਮ ਕੇ ਆ ਗਿਆ ਜੀ ਸ਼ੁਕਰ ਆ ਜੀ ਆ ਗਿਆ ਸੀਗਾ ਉਹ ਤੂੰ ਕਾਕਾ ਹੁਣ ਜਾਣਾ ਨੀ ਮੰਗੂ ਕਿਤੇ ਵੀ ਇੱਥੇ ਨਾ ਆਲੇ ਦੁਆਲੇ ਸ਼ੇਰ ਰਹਿੰਦੇ ਆਪਾਂ ਜੰਗਲ ਚ ਠੀਕ ਆ ਹਾਂ ਦੇਖੋ ਜੀ ਇਹਦੇ ਵੀਰ ਦੀ ਵਿਚਾਰੇ ਦੀ ਬਾਂਹ ਦਾ ਹਾਲ ਦੇਖੋ ਕੀ ਆ ਇੱਦਾਂ ਇਹ ਸੰਗਲ ਦੇ ਨਿਸ਼ਾਨ ਪਏ ਹੋਏ ਆ ਦੂਰ ਰੱਖੀ ਪੁੱਤ ਉਹਨਾਂ ਨੇ ਵੀਡੀਓ ਹਾਈਡ ਕਰ ਦੇਣੀ ਆਪਣੀ ਆਹ ਦੇਖੋ ਇੰਨੀ ਟਾਈਟ ਕਰਕੇ ਸੰਗਲ ਬੰਨਦੇ ਸੀ ਕਿਉਂਕਿ ਭੱਜ ਜਾਂਦਾ ਸੀ ਸੰਗਲ ਖੋਲ੍ਹ ਕੇ ਨਹੀਂ ਤਾਂ ਹੱਥ ਕੱਢ ਲੈਂਦਾ ਸੀ ਵਿੱਚ ਦੀ ਇੱਧਰਲੀ ਬਾਂਹ 'ਤੇ ਵੀ ਦੇਖੋ ਇਹਦੇ ਆਹ ਛੋਟੇ ਹੁੰਦੇ ਦਾ ਇਹਨੇ ਟੁੱਕ ਕੇ ਕਰਦਾ ਸੀ ਮਸ਼ੀਨ ਦੇ ਵਿੱਚ ਹੱਥ ਦੇ ਲਿਆ ਸੀਗਾ ਵੱਡੀਆਂ ਗਏ ਸੀ ਉਂਗਲਾਂ ਇੱਕ ਉਂਗਲਾਂ ਰਹਿ ਗਈਆਂ ਨਾ ਇੱਧਰ ਇਹ ਸੋਨੂ ਆ ਸੋਨੂ ਉੱਠੋ ਵੀਰੇ ਹੁਣ ਉਹ ਟਾਈਮ ਹੋ ਗਿਆ ਛੇਰਾ ਉਹ ਉੱਠ ਖੜ ਇੱਕ ਮੇਰੀ ਆਹ ਦੇਖ ਇਹਦੀ ਵੀ ਬਾਂਹ 'ਤੇ ਦੇਖੋ ਸੰਗਲਾਂ ਦੇ ਕਿਵੇਂ ਨਿਸ਼ਾਨ ਬਣੇ ਪਏ ਹੋਏ ਨੇ ਅਤੇ ਮਾਂ ਵਿਚਾਰੀ ਇਸ ਟਾਈਮ ਮੌਤ ਦੇ ਕੰਢੇ 'ਤੇ ਬੈਠੀ ਆ ਪਿਓ ਇਸ ਦੁਨੀਆਂ ਤੋਂ ਚਲੇ ਗਿਆ ਇਹਨਾਂ ਦੇ ਦੁੱਖ 'ਚ ਕਿਆ ਜੀਜਾ ਵਿਚਾਰਾ ਜਿਹੜਾ ਆਪਦਾ ਸਾਰਾ ਕੰਮ ਕਾਰ ਛੱਡ ਕੇ ਆਪਣੇ ਉਸ ਰਿਸ਼ਤੇ ਨੂੰ ਨਿਭਾ ਰਿਹਾ ਜਿਹੜਾ ਕਈ ਭੱਜ ਜਾਂਦੇ ਛੱਡ ਕੇ ਹੈ ਨਾ ਕਿਵੇਂ ਆ ਜਸਲੀ ਸਤਿ ਸ਼੍ਰੀ ਅਕਾਲ ਕੀ ਕਹਿੰਦੇ ਹੋ ਤੂੰ ਮੈਨੂੰ ਮਾਮੂ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਝਾੜੂ ਪੋਚਾ ਨਾਲ ਪ੍ਰਭਜੋਤ ਕੌਰ ਭੈਣ ਆ ਉਹਨਾਂ ਦੇ ਮਦਰ ਨੇ ਹਨਾ ਭੈਣ ਦਾ ਠੀਕ ਆ ਕੋਈ ਨਾ ਬੈਠ ਪਹਿਲਾਂ ਵੀ ਚੱਲਦੀ ਆ ਹਾਂਜੀ ਹਾਂਜੀ ਠੀਕ ਨੇ ਹੁਣ ਹਾਂਜੀ ਬਹੁਤ ਫਰਕ ਆ ਜੀ ਇੱਕ ਜੀ ਉਹਨੂੰ ਲੈਟਰਿੰਗ ਥੋੜੀ ਪਿਸ਼ਾਬ ਵਾਲੇ ਲੈਟਰਿੰਗ ਦਾ ਥੋੜਾ ਮਤਲਬ ਕੀ ਹੁੰਦਾ ਆਉਂਦੀ ਨਹੀਂ ਜਾਂ ਜ਼ਿਆਦਾ ਆਉਂਦੀ ਉਹ ਯਾਨੀ ਬਾਬਾ ਨਾਨਕ
ਬਾਪੂ ਬਾਬੇ ਨਾਨਕ ਦੀ ਕਿਰਪਾ ਪਤਾ ਨੀ ਆ ਧਰਤੀ ਤੇ ਸੱਚੇ ਪਾਤਸ਼ਾਹ ਨੇ ਕਿਹੜੀ ਰਹਿਮਤ ਬਖਸ਼ੀ ਆ ਹੈਰਾਨ ਹੋ ਜਾਈਦਾ 20-20 ਸਾਲਾਂ ਤੋਂ ਬੰਦੇ ਜਿਹੜੇ ਮੈਂਟਲੀ ਅਪਸੈਟ ਸੀ ਦਵਾਈਆਂ ਵੀ ਦਵਾਈਆਂ ਸੰਗਾਂ ਨਾਲ ਬੰਨ ਕੇ ਰੱਖੀ ਬੈਠੇ ਸੀ ਹੁਣ ਉਹ ਘਰੇ ਕੰਮ ਕਾਰ ਕਰਾਉਣ ਲੱਗ ਗਏ ਪੱਠੇ ਕੁਤਰਨ ਲੱਗ ਗਏ ਗੋਹਾ ਚੱਕਣ ਲੱਗ ਗਏ ਹੋ ਜੂਗਾ ਬਾਪੂ ਫਿਰ ਕਮਜ਼ੋਰੀ ਵੀ ਹੋ ਗਈ ਆ ਹੁਣ ਜੇ ਤੂੰ ਨਾਲ ਲੈ ਕੇ ਆਉਂਦਾ ਕੈਂਪ ਵਾਲੇ ਦਿਨ ਡਾਕਟਰ ਦੇਖ ਕੇ ਉਹਨੂੰ ਚੈੱਕ ਕਰਕੇ ਦਵਾਈ ਬਦਲ ਦਿੰਦਾ ਹੁਣ ਤੂੰ ਕੱਲਾ ਹੀ ਆ ਗਿਆ ਬਾਪੂ ਮੈਂ ਦਾਦਾ ਜੀ ਉਹ ਆਪਣੀ ਭੈਣ ਕੋਲ ਭੇਜੀ ਆ ਜੀ ਦੁੱਧ ਦੁੱਧ ਕਰਕੇ ਭੈਣ ਨੂੰ ਸੱਦ ਲਾ ਭਾਈ ਨਾਲ ਐ ਕਰ ਲਾ ਬਾਪੂ ਕਿਹੜੇ ਡਾਕਟਰ ਤੋਂ ਚੱਲਦੀ ਡਾਕਟਰ ਰਾਘਵ ਤੋਂ ਉਹਨਾਂ ਨੇ ਕਾਰਡ ਦੇਖੀ ਕਾਰਡ ਕੱਢੀ ਬਾਪੂ ਵਿੱਚ ਆਪਣੇ ਕੋਲ ਹੀ ਚੱਲਦੇ ਜੀ ਡਾਕਟਰ ਮਮਤਾ ਰੋਈ ਡਾਕਟਰ ਮਾਨ ਬਾਪੂ ਸੀਐਮਸੀ ਹਸਪਤਾਲ ਜੇ ਤੂੰ ਚਲੇ ਜਾਵੇਂ ਹੋਰ ਕਿੱਥੇ ਜਾਣਾ ਹੈ ਜਾਦੇ ਕੋਲੇ ਉਹ ਫਿਰ ਬਾਪੂ ਦਵਾਈ ਤਾਂ ਦਵਾਉਣੀ ਪੈਣੀ ਆ ਆਪਣਾ ਹੁਣ ਕੈਂਪ 15 ਤਰੀਕ ਦਾ ਫਿਰ ਜਾਂ ਐਂ ਕਰਦੇ ਤੈਨੂੰ ਅਸੀਂ ਆਹ ਹੁਣ 10 ਦਿਨਾਂ ਦੀ ਦਵਾਈ ਦੇ ਦਿੰਦੇ 15 ਤਰੀਕ ਨੂੰ ਨਾਲ ਲੈ ਕੇ ਆਈ ਉਹਨੂੰ ਠੀਕ ਹੈ ਜੀ ਅਸੀਂ 10 ਦਿਨਾਂ ਦੀ ਦਵਾਈ ਦੇ ਦਿੰਦੇ ਠੀਕ ਆ ਕਿਉਂਕਿ ਜਦੋਂ ਪ੍ਰੋਬਲਮ ਵਧੀ ਹੁੰਦੀ ਹੈ ਨਾ ਉਦੋਂ ਜ਼ਰੂਰ ਮਰੀਜ਼ ਨੂੰ ਚੈੱਕ ਕਰਾਉਣਾ ਜ਼ਰੂਰੀ ਹੁੰਦਾ ਡਾਕਟਰਾਂ ਨੂੰ ਪਹਿਲਾਂ ਲੈ ਕੇ ਆਏ ਸੀਗੇ ਜੀ ਹਾਂ ਪਰ ਬਾਪੂ ਹਰੇਕ ਵਾਰ ਲੈ ਕੇ ਆਇਆ ਕਰ ਤੂੰ ਕੋਈ ਗੱਲ ਨਹੀਂ ਕੀ ਚੱਕਰ ਕੀ ਆ ਲਿਆਉਣ 'ਚ ਸੱਚੇ ਪਾਤਸ਼ਾਹ ਮਿਹਰ ਕਰੇ ਇੱਥੇ ਕੈਂਪ ਲਾਉਣ ਵਾਲੀ ਜਗ੍ਹਾ ਜਿਹੜੀ ਨਾਲ ਆ ਪਲੋਟ ਆ ਸੱਚੇ ਪਾਤਸ਼ਾਹ ਕਿਰਪਾ ਕਰਨ ਅਸੀਂ ਇਹ ਸਾਰਾ ਕੁਛ ਕਰ ਸਕੀਏ ਜੋ ਸਾਡੇ ਮਨ ਦੇ ਵਿੱਚ ਸੁਪਨੇ ਸਜੋਏ ਹੋਏ ਨੇ ਹੋਸਪਿਟਲ ਬਣਾਉਣਾ ਸਕੂਲ ਬਣਾਉਣਾ ਕੈਂਪ ਲਗਾਉਣ ਵਾਸਤੇ ਇੱਕ ਵੱਡਾ ਸ਼ੈੱਡ ਇੱਥੇ ਬਾਹਰ ਪਾਉਣਾ ਅੰਦਰ ਜਿਹੜੇ ਸ਼ੈੱਡ ਬਣੇ ਹੋਏ ਉਹਨਾਂ 'ਤੇ ਲੈਂਟਰ ਲਗਾਉਣਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਰੂਪ ਦੇ ਵਿੱਚ ਹੋ ਕੇ ਆਪ ਨਾਲ ਹੋ ਕੇ ਕਰਵਾਉਣਗੇ ਬਸ ਆਪਣੇ ਵੱਲੋਂ ਜਿਹੜੀਆਂ ਸਾਡੀਆਂ ਡਿਊਟੀਆਂ ਬਖਸ਼ੀਆਂ ਵਾਹਿਗੁਰੂ ਨੇ ਅਸੀਂ ਨਿਭਾਈ ਜਾਂਦੇ ਹਾਂ ਜੀ ਇਸੇ ਤਰ੍ਹਾਂ ਸੰਗਤਾਂ ਆਉਂਦੇ ਨੇ ਕੋਈ ਦਵਾਈਆਂ ਲੈਣ ਕੋਈ ਦੁਖੀ ਕਿਸੇ ਨੂੰ ਲੈ ਕੇ ਆਉਂਦੇ ਜਾ ਕੇ ਕੋਈ ਆਪਣੇ ਆਪ ਆ ਜਾਂਦਾ ਕੋਈ ਆਏ ਹੋਏ ਜਿਹੜੇ ਆਪਣੇ ਆਪ ਇੱਥੇ ਸੇਵਾ ਦੇ ਵਿੱਚ ਸਾਡੇ ਨਾਲ ਲੱਗ ਜਾਂਦੇ ਨੇ ਅਤੇ ਅੱਜ ਬਾਪੂ ਰਾਮ ਸਿੰਘ ਭਾਊ ਜੀ ਦਾ ਅੰਤਮ ਸੰਸਕਾਰ ਹੋਣਾ ਜੀ 12:30 ਦੇ ਕਰੀਬ ਅਤੇ ਜਿਹੜੇ ਵੀ ਭੈਣ ਭਰਾ ਨੇੜੇ ਹੈਗੇ ਨੇ ਉਹਨਾਂ ਦੀ ਅੰਤਮ ਜਿਹੜੀ ਸਫ਼ਰ ਦੀ ਵਿੱਚ ਸ਼ਾਮਿਲ ਹੋਣਾ ਚਾਹੁੰਦੇ ਆ ਤਾਂ ਜ਼ਰੂਰ ਸ਼ਾਮਿਲ ਹੋਇਓ ਬਾਪੂ ਰਾਮ ਸਿੰਘ ਭਾਈ ਨੂੰ ਭਾਊ ਨੂੰ ਕੱਟਿਆਂ ਵਾਲੀ ਪਿੰਡ ਤੋਂ ਲੈ ਕੇ ਆਏ ਸੀ ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਕੱਟਿਆਂ ਵਾਲੀ ਅਤੇ ਉੱਥੋਂ ਬਾਪੂ ਜੀ ਜਦੋਂ ਲੈ ਕੇ ਆਏ ਸੀ ਅਤੇ ਬਾਪੂ ਜੀ ਕਰੀਬ 25-30 ਸਾਲ ਇੱਕ ਜ਼ਿਮੀਂਦਾਰ ਦੇ ਨਾਲ ਕੰਮ ਕਰਦਾ ਰਿਹਾ ਘਰ ਉਹਨਾਂ ਦੇ ਲੋਹਾ ਚੱਕਦਾ ਪੱਠੇ ਵੱਢਦਾ ਜਦੋਂ ਬਾਪੂ ਨੂੰ ਦਰੰਗ ਹੋ ਗਿਆ ਬਾਪੂ ਮੰਜੇ 'ਤੇ ਬਹਿ ਗਿਆ ਉਹਨਾਂ ਨੇ ਵੀ ਬਾਪੂ ਨੂੰ ਅਲਵਿਦਾ ਕੀਤਾ ਬਾਪੂ ਪਿੰਡ ਦੀ ਬੱਸ ਅੱਡੇ ਦੇ ਉੱਤੇ ਪਿਆ ਰਿਹਾ 1 ਸਾਲ ਕਰੀਬ ਵਿਚਾਰਾ ਅਤੇ ਉੱਥੋਂ ਫਿਰ ਕਿਸੇ ਵੀਰ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਫਿਰ ਉਹ ਲੈ ਕੇ ਆਏ ਵੀਰ ਹੁਣੀ ਤਕਰੀਬ 2 ਸਾਲਾਂ ਤੋਂ ਬਾਪੂ ਹੁਣ ਸਾਡੇ ਕੋਲ ਸੀ 3 ਦਿਨ ਪਹਿਲਾਂ ਬਾਪੂ ਚੜ੍ਹਾਈ ਕਰ ਗਏ ਇਸ ਦੁਨੀਆਂ ਤੋਂ ਕੁਛ ਕਰ ਗਏ ਅਤੇ ਹੁਣ ਅਸੀਂ ਬੜੇ ਕਾਲ ਕੀਤੀਆਂ ਵੀ ਚਲੋ ਕੋਈ ਉਹਨਾਂ ਪਰਿਵਾਰਾਂ ਦੇ ਵਿੱਚੋਂ ਹੀ ਆ ਜਾਵੇ ਜਿਨ੍ਹਾਂ ਨੇ ਉਹਦਾ ਖੂਨ ਚੂਸਿਆ ਇੰਨੇ ਸਾਲ ਪਰ ਆਉਣਾ ਤਾਂ ਦੂਰ ਸਾਡੇ ਨਾਲ ਗੱਲ ਕਰਨੀ ਵੀ ਮੁਨਾਸਿਬ ਨਹੀਂ ਸਮਝੀ ਉਹਨਾਂ ਨੇ ਪਰ ਧੰਨਵਾਦ ਉਹਨਾਂ ਵੀਰਾਂ ਦਾ ਵਾ ਜਿਹੜੇ ਵੀਰ ਉਸ ਟਾਈਮ ਛੱਡ ਕੇ ਗਏ ਸੀ ਬਾਪੂ ਨੂੰ ਉਹ ਅੱਜ ਪਹੁੰਚ ਰਹੇ ਨੇ ਸਾਡੇ ਕੋਲ 12:00 ਅਤੇ ਅਸੀਂ ਉਹਨਾਂ ਦੇ ਨਾਲ ਰਲ ਕੇ ਬਾਪੂ ਦੇ ਪੁੱਤ ਬਣ ਕੇ ਬਾਪੂ ਦਾ ਅੰਤਮ ਸੰਸਕਾਰ ਕਰਾਂਗੇ ਅੱਜ ਅਤੇ ਤੁਸੀਂ ਸਾਰੇ ਅਰਦਾਸ ਕਰਿਓ ਬਾਪੂ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਸੱਚੇ ਪਾਤਸ਼ਾਹ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ